حتاو تسکنہو ورزکا تونمت متیہو فی حتوینا یا رب محمد و آل محمد صلی اللہ محمد و آل محمد کریم اللہ عظیم عبادت عظیم جشن عظیم اعتمام اپنی بارگاہ وچ قبول فرما بانیان جشن دا اعتمام سعی و محنت خرچ اخراجات لنگر نیاز مالک اپنی بارگاہ وچ قبول فرما جتنے شیعہ سنی پاک جشن وچ حاضرین مالک نیک شریحہ جات قبول فرما جشن پاک دا صدقہ تمام عزت والے عزادار جتنے بھی حاضرین کربلا و شام دی زواری نصیب فرما بیماراں نو مالک جشن پاک دا صدقہ شفائے کلی عطا فرما بے اولاداں نو حیاتیاں والے ماتمی فرزند عطا فرما جتنے عزاداراں میں ذمہ دوئیاں لئیاں مالک قبول فرما نازک پر شوق دا اور سارے وقت امام امام حجت بادشاہ دا جلد ظہور فرما ان ساریاں دعاواں دی قبولیت واسطے باواز بلند صلوات پڑھو عظیم عبادت ہے کوشش کرو تھوڑا دیر خرج بدھو باواز بلند صلوات پڑھو اللہ نعرہ تکبیر اللہ اکبر نعرہ رسالت یا رسول اللہ نعرہ حیدری حسینیت زندہ باد یزیدیت مردہ باد اہل بیت دشمن تے لعنت بے شمار جشن دے منکر تے لعنت بے شمار جڑا بندہ حاضر ہی تے جان بوجھ کے لعنت نہیں کریندا اون تے ڈبل لعنت بے شمار ہی کبڑو اونچے آواز نال رل کے صلوات اولاد مصطفیٰ کا تو خادم بنا رہا چار سطرہ قصیدہ شروع کرنے لگا اس طرح والے بیراواں کو ممبر دے واں اولاد مصطفیٰ کا تو خادم بنا رہا غازی تیری وفاؤں میں کتنا خلوص ہے توجہ کرنی ہے اولاد مصطفیٰ کا تو خادم بنا رہا غازی تیری وفاؤں میں کتنا خلوص ہے اور شبیر نے دیا ہے تجھے کس قدر صلہ آگے تیرا علم ہے تو پیچھے جلوس ہے چلو چار سطرہ اور ابا استاد دار وفا ارجمند ہے اتنے خودی پسند کے خدا کو پسند ہے اور پنجے علم پہ نصب ہے دنیا یہ دیکھ لے غازی کے ہاتھ کٹ کے بھی کتنے بلند ہیں ہمیشہ آباد رہو جڑے بول پہیوے ہو بھی وسدے رہو جنہ سر بھی نہیں ہلایا ہو ڈبل وسدے رہو عزت والے بھرا ممبر تے تشریف فرمائیں صرف میں جلدی جلدی مولا دی شان دے کوئی پانچ سات قصیدے سنا ون دا ارادہ رکھدا جے تھوڑا سنن والا پروگرام بن گیا چونکہ اترا شعبان سارا مہینہ خوشیاں والا مہینہ یکم شعبان حیا دا قرآن آیا ترائے شعبان صبر دا قرآن آیا چار شعبان وفا دا قرآن آیا ست شعبان تقسیم دا قرآن آیا یارہ شعبان حسن دا قرآن آیا ملتان علیہ پندرہ شعبان قرآن دا قرآن آیا اجازت ہوئے صبر دا قرآن دی آمد سنا ہوا عزدارانو عبادت کرو ہکا پڑو اچھے آواز نہ رل کے سنوار پڑو میں قصیدہ کوشش کرو حالی تو رجے خرج ودھاؤ پا واضح بلند سنوار پڑو اللہم رنگ دین ہے رنگ دین خدا نلان لئی حسین آ گیا رنگ دین خدا خدا نلا حسین
ਤ੍ਰੈ ਸ਼ਬਾਨ ਸਾਦਾਤ ਦੀ ਹਵੇਲੀ ਮੁਲਤਾਨ ਵਾਲੇ ਕਦਰ ਕਰੋ, 5-7 ਕਿਲੋ ਉਹਦੇ ਸਿਰ ਦੇ ਹਲਾਵਣ ਦੀ ਬਜਾਏ ਸਾਰੇ ਜ਼ੁਬਾਨ ਹਲਾਓ ਤਾਂ ਲਫ਼ਜ਼ ਸੋਹਣੇ ਕਰਕੇ ਆਖਾਂ। ਤ੍ਰੈ ਸ਼ਬਾਨ ਸਾਦਾਤ ਦੀ ਹਵੇਲੀ, ਇੱਜ਼ਤ ਵਾਲੇ ਅਜ਼ਾਦਾਰ ਹਾਜ਼ਰ ਹੋ, ਮੈਂ ਅਦਰਾਂ ਨਾਲ ਨੂਰ ਦੀ ਝੋਲੀ ਦੇ ਵਿੱਚ ਨੂਰ ਦਾ ਜ਼ਹੂਰ ਹੋਇਆ, ਰਹਿਮਤ ਦੀ ਝੋਲੀ ਦੇ ਵਿੱਚ ਰਹਿਮਤ ਦਾ ਨਜ਼ੂਲ ਹੋਇਆ। ਅਰਸ਼ੀ ਵੀ ਖੁਸ਼ ਹੋਏ, ਫਰਸ਼ੀ ਵੀ ਖੁਸ਼ ਹੋਏ। ਕਦਰਦਾਨ ਲੋਕਾਂ ਨੂੰ ਮੈਂ ਸੈਦ ਦੱਸਣਾ ਚਾਹੁੰਦਾ, ਨਬੀ ਅਹਮਦ ਹੁਸੈਨ ਤੇ ਖੁਸ਼ੀਆਂ ਕਿਉਂ ਨੇ ਸ਼ੇਰ ਤੇ ਹੋਰ ਕਿਵੇਂ ਭਾਈ? ਖੁਸ਼ ਹੋ ਕੇ ਨਬੀ ਤਮਾਮ, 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 ਸਾਰੇ ਆਏ ਕਰਨ ਸਲਾਮ ਇਨਾਨੀਆਂ, ਮਿਹਨਤ ਪਹਿਚਾਣ ਲਈ ਹੁਸੈਨ। ਜਿੰਦਾ ਸਲਾਮਤ ਰਹੋ, ਹਮੇਸ਼ਾ ਬਾਦਸ਼ਾਹ ਰਹੋ। ਹਰ ਕੋਈ ਖੁਸ਼ ਹੋਏ, ਅਰਸ਼ੀ ਵੀ ਖੁਸ਼ ਹੋਏ, ਫਰਸ਼ੀ ਵੀ ਖੁਸ਼, ਸਾਰੇ ਨਾ ਵੀ ਖੁਸ਼ ਹੋਏ। ਲੇਕਿਨ ਚੰਦ ਨੂੰ ਮੀਆਂ ਨੇ ਬਾਦਸ਼ਾਹ ਹੁਸੈਨ ਨੂੰ ਹੱਥਾਂ ਤੇ ਜਾ ਕੇ ਜਿਹੜੀ ਗੱਲ ਕੀਤੀ ਸੁਣਾਵਾਂ ਅਜ਼ਦਾਰਾਂ ਨੂੰ। ਚੰਦ ਬਖਰੇ ਨਬੀ ਬਾਦਸ਼ਾਹ ਹੁਸੈਨ ਨੂੰ ਹੱਥਾਂ ਤੇ ਜਾ ਕੇ ਗੱਲ ਕਿਹੜੀ ਕਰਦੇ ਨੇ? ਹੱਥਾਂ ਤੇ ਹੁਸੈਨ ਕੁਚਾ ਕੇ, ਹੱਥਾਂ ਤੇ ਹੁਸੈਨ ਕੁਚਾ ਕੇ, ਸਲਾਮਤ ਰਹੋ। ਮੁਲਤਾਨ ਵਾਲੇ ਆਓ, ਗਾਜ਼ੀ ਦੀ ਕਸਮ ਹੈ ਜਿਹੜਾ ਮੈਂ ਹੁਣ ਸ਼ੇਰ ਪੜਨ ਲੱਗਾ, ਸ਼ਾਹ ਸ਼ਮਸ ਦੀ ਨਗਰੀ, ਅਗਰ ਕੱਲ ਇਸ ਟਾਈਮ ਤੱਕ ਦਾਤ ਰਹਿੰਦੇ ਰਹੋ, ਦਾਤ ਕੰਮ ਹੈ, 70 ਦਾ ਵਜ਼ਨ ਬੜਾ ਬੁਲੰਦ, ਬਗੈਰ ਇੰਤਜ਼ਾਰ ਦੇ, ਬਗੈਰ ਤਸਰੀ ਦੇ ਕਦਰਦਾਨ ਲੋਕਾਂ ਦੀ ਝੋਲੀ ਤੱਕ ਪਿਆਰਾ ਤੇ ਸੋਹਣਾ ਵੀ ਸ਼ੇਰ ਪਹੁੰਚਾਉਣ ਲੱਗਾ। ਤੂੰ ਮੇਰੇ ਵਸਰਾਵੇ, ਕੱਲ ਮੇਰੇ ਵਸਰਾਵੇ, ਹੱਕ ਬਣ ਤੇ ਜ਼ੁਬਾਨ ਹਲਾਉਣੀ ਹੈ, ਨਹੀਂ ਤਸਰੀ ਹਲਾਉਣ ਦੀ ਜ਼ਰੂਰਤ ਕੋਈ ਨਹੀਂ। ਪਿਆਰਾ ਤੇ ਸੋਹਣਾ ਵੀ ਸ਼ੇਰ ਕਿਵੇਂ ਭਾਈ? ਇਹ ਸਹਨ ਚੰਨ ਜ਼ਹਰਾ ਦਾ, ਜਿਹੜਾ ਜਾਣ ਕੇ ਸਿਰਹਾ ਲੈਂਦਾ ਰਹੀਆ ਵਕਤ ਇਨਸ਼ਾ ਅੱਲਾ ਕਵੀ ਦੇ ਸਿਰਹਾ ਲੈਂਦਾ ਰਹੀਆ। ਇਹਸਾਨ ਚੰਨ ਜ਼ਹਰਾ ਦਾ, ਇਹਸਾਨ ਚੰਨ ਜ਼ਹਰਾ ਦਾ, ਇਹਸਾਨ ਚੰਨ ਜ਼ਹਰਾ ਦਾ, ਆਦੀ ਫੇਰ ਤੇ ਫੋਪੇ ਮਾ ਜਾ ਜਹਾਨ, ਮਰਦ ਬਾਦ ਸਾਨ ਲਈ ਹੁਸੈਨ। ਚਾਰ ਸ਼ਬਾਨ ਵਫਾ ਦਾ ਕੁਰਾਨ ਆਇਆ, ਇਜਾਜ਼ਤ ਹੋਵੇ ਤਾਂ ਗਾਜ਼ੀ ਮੌਲਾ ਦੀ ਆਮਦ ਸੁਣਾ ਰਿਹਾ ਵਾਂ। ਬਿਰਾਜ ਅੰਪੋਮਨ ਬਾਬਾ ਭੈਣਾ ਖੁਸ਼ ਹੁੰਦੀਆਂ, ਅਲੀ ਦੀ ਇਸਤਾਂ ਵਾਲੀ ਧੀ, ਹੁਸੈਨ ਦੀ ਹੁਸੈਨ ਭੈਣ, ਜੈ ਸਿਰਫ ਹੁਸੈਨ ਨਹੀਂ ਬਲਕਿ ਅੱਲਾਹ ਬਚਾਇਆ। ਉਹ ਸੈਦ ਆ ਬੀਬੀ ਬਿਰਾ ਗਾਜ਼ੀ ਵਫਾਦਾਰ ਅਲਮਾ ਵਾਲੇ ਬਿਰਾ ਨੂੰ ਹੱਥਾਂ 'ਤੇ ਜਾ ਕੇ ਬਿਰਾ ਦਾ ਮੂੰਹ ਚੁੱਕ ਵੀ ਜਿਹੜੀ ਗੱਲ ਕੀਤੀ, ਇਜਾਜ਼ਤ ਹੋਵੇ ਤਾਂ ਸੁਣਾਵਾਂ ਅਜ਼ਦਾਰਾਂ ਨੂੰ, ਸਾਰਿਆਂ ਦਾ ਪ੍ਰੋਗਰਾਮ ਹੈ ਬਈ ਸੁਣਾਵਾਂ ਨਾ। ਬੀਬੀ ਆਦੀ ਅਲਮਾ ਵਾਲਾ ਵਾਲਾ ਮੈਂ ਦਵੀਰ ਆ ਗਏ, ਕਰਮਾ ਵਾਲਾ ਵਾਲਾ ਮੈਂ ਦਵੀਰ ਆ ਗਏ, ਅਲਮਾ ਵਾਲਾ ਵਾਲਾ ਮੈਂ ਦਵੀਰ ਆ ਗਏ, ਕਰਮਾ ਵਾਲਾ ਵਾਲਾ ਮੈਂ ਦਵੀਰ ਆ ਗਏ, ਅਲਮਾ ਵਾਲਾ ਵਾਲਾ ਮੈਂ ਦਵੀਰ ਹਲੇ ਸੋਤ ਮਦੀਨੇ ਵਾਲੇ ਮੋਹਰ ਮੈਂ ਦਵੀਰ ਆ ਗਏ, ਅਲ
ਵਾਲਾ ਉਮਲ ਬਨੀਨ ਦੀ ਝੋਲੀ ਦੇ ਵਿੱਚ ਆਇਆ ਪਾਕ ਕੁਰਾਨ ਉਮਲ ਬਨੀਨ ਦੀ ਝੋਲੀ ਦੇ ਵਿੱਚ ਆਇਆ ਪਾਕ ਕੁਰਾਨ ਉਮਲ ਬਨੀਨ ਦੀ ਝੋਲੀ ਦੇ ਵਿੱਚ ਆਇਆ ਪਾਕ ਕੁਰਾਨ ਉਮਲ ਬਨੀਨ ਦੀ ਝੋਲੀ ਦੇ ਵਿੱਚ ਆਇਆ ਪਾਕ ਕੁਰਾਨ ਆਲੀ ਹਸੈਨ ਨੇ ਫਰਮਾਇਆ ਸਾਡੇ ਪਰਦੇ ਦਾਨ ਕਿਰਾਨ ਅਲਮਾ ਵਾਲਾ ਬਾਲਾ ਸਾਡਾ ਵੀਰ ਆ ਗਏ ਕਰਮਾ ਵਾਲਾ ਤੁਝੇ ਹੈਦਰੀ ਕਿਆ ਬਾਤ ਹੈ ਭਾਈ ਕਿਆ ਬਾਤ ਹੈ ਕਿਆ ਬਾਤ ਹੈ ਜ਼ਿੰਦਗੀਆਂ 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 ਸੈਦ ਆਇਜ਼ਤ ਜੀ ਦਾ ਫਰਮਾਵੇ ਫਿਰ ਆਦਮ ਮੂੰਹ ਚੁੰਮ ਕੇ ਇਸ ਤਾਂ ਵਾਲੀ ਭੈਣਾਂ ਦੀ ਬੈਠੀ ਅਲਮਾ ਵਾਲਾ ਵਾਲਾ ਮੇਰਾ ਵੀਰ ਆ ਗਏ ਕਰਮਾ ਵਾਲਾ ਵਾਲਾ ਮੇਰਾ ਵੀਰ ਆ ਗਏ ਅਲਮਾ ਵਾਲਾ ਵਾਲਾ ਮੇਰਾ ਵੀਰ ਆ ਗਏ ਕਰਮਾ ਵਾਲਾ ਵਾਲਾ ਮੇਰਾ ਵੀਰ ਆ ਗਏ ਅਲਮਾ ਵਾਲਾ ਵਾਲਾ ਅਮਣੀ ਪਾਕ ਦਸੀਤੇ ਹੋਏ ਤੱਕ ਚੋਲੇ ਆਲ ਪਵੈਸਾ ਅਮਣੀ ਪਾਕ ਦਸੀਤੇ ਹੋਏ ਤੱਕ ਚੋਲੇ ਆਲ ਪਵੈਸਾ ਅਮਣੀ ਪਾਕ ਦਸੀਤੇ ਹੋਏ ਤੱਕ ਚੋਲੇ ਆਲ ਪਵੈਸਾ ਨਾ ਪੋਂਗਲੀ ਮੇਰਾ ਚੱਲ ਵੀ ਰੋਲ ਤੱਕ ਮੇਰੇ ਟੁਰਨ ਸਿੱਖੇ ਸਾ ਅਲਮਾ ਵਾਲਾ ਵਾਲਾ ਕਿਆ ਬਾਤ ਹੈ ਕਿਆ ਬਾਤ ਹੈ ਸਲਾਮ ਹੈ ਭਾਈ ਸਲਾਮ ਹੈ ਨਾ ਜ਼ਿੰਦਗੀ ਹੋਵੇ ਜ਼ਿੰਦਗੀ ਹੋਵੇ ਹੱਥ ਜੇ ਹੈਦਰੀ ਜ਼ਿੰਦਗੀ ਦਾ ਜ਼ਮਨ ਅਲਮਾ ਵਾਲਾ ਵਾਲਾ ਮੇਰਾ ਵੀਰ ਆ ਗਏ ਕਰਮਾ ਵਾਲਾ ਉਮਲ ਬਨੀਨ ਨੇ ਚੁੰਮੇ ਅਖੀਆ ਇਹ ਖੁਸ਼ ਦੀ ਕੇ ਫਰਮਾਇਆ ਉਮਲ ਬਨੀਨ ਨੇ ਚੁੰਮੇ ਅਖੀਆ ਇਹ ਖੁਸ਼ ਦੀ ਕੇ ਫਰਮਾਇਆ ਉਮਲ ਬਨੀਨ ਨੇ ਚੁੰਮੇ ਅਖੀਆ ਇਹ ਖੁਸ਼ ਦੀ ਕੇ ਫਰਮਾਇਆ ਹਸਨ ਹੁਸੈਨ ਕਬਾ ਤਮੀਨ ਤੂੰ ਹੈ ਬਾਨੀ ਦਾ ਜਾਇ ਉਹ ਅਲਮਾ ਵਾਲਾ ਵਾਲਾ ਇਜਾਜ਼ਤ ਹੋਵੇ ਅੱਛਾ ਜੀ ਬਿਸਮਿਲ੍ਲਾ ਕਸੀਦਾ ਮੈਂ ਪੜ੍ਹਨ ਲੱਗਾ ਜੀ ਜੋ ਕਿ ਕੱਲ੍ਹ ਸੱਤ ਸ਼ਾਬਾਨ ਦੀ ਰਾਤ ਹੁਸੈਨ ਬਾਦਸ਼ਾਹ ਸ਼ਹਿਜ਼ਾਦੇ ਹਸਨ ਮੁਸ਼ਤਬਾ ਦੇ ਫਰਜ਼ੰਦ ਅਰਜਮੰਦ ਮੇਰੇ ਨਫੀਸ ਮੁੱਲ ਦੀ ਆਮਦ ਦੀ ਹੈ ਇਜਾਜ਼ਤ ਹੋਵੇ ਤਾਂ ਹਸਨ ਬਾਦਸ਼ਾਹ ਦੇ ਸੋਹਣੇ ਲਾਲ ਦੀ ਆਮਦ ਕਸੀਦਾ ਸੁਣਾ ਰਹੇ ਹਾਂ ਸਾਰਿਆਂ ਸਾਰਿਆਂ ਦਾ ਪਰਮ ਪਿਛਲੇ ਤੁਹਾਡਾ ਪ੍ਰੋਗਰਾਮ ਹੀ ਹੈ ਨਾ ਬਾਬਾ ਇਬਾਦਤ ਕਰੋ ਰੇਖਾ ਉੱਚੀ ਸਲਵਾਤ ਪੜ੍ਹੋ ਕਸੀਦਾ ਪੜ੍ਹਾਉਣ ਵਾਲੀ ਸਲਵਾਤ ਅੱਲਾਹ ਹੇ ਅੱਲਾ ਨੇ ਘਰ ਭਿਜਵਾਇਆ ਸਤ ਸ਼ਾਬਾਨ ਕਾਸਿਮ ਨੂੰ ਕਾਸਿਮ ਨੂੰ ਅੱਲਾ ਨੇ ਘਰ ਭਿਜਵਾਇਆ ਸਤ ਸ਼ਾਬਾਨ ਕਾਸਿਮ ਨੂੰ ਕਾਸਿਮ ਨੂੰ ਅੱਲਾ ਨੇ ਘਰ ਭਿਜਵਾਇਆ ਸਤ ਸ਼ਾਬਾਨ ਕਾਸਿਮ ਨੂੰ ਕਾਸਿਮ ਨੂੰ ਅੱਲਾ ਨੇ ਘਰ ਭਿਜਵਾਇਆ ਸਤ ਸ਼ਾਬਾਨ ਕਾਸਿਮ ਨੂੰ ਕਾਸਿਮ ਨੂੰ ਅੱਲਾ ਨੇ ਘਰ ਭਿਜਵਾਇਆ ਮੈਂ ਦੇਖ ਸਕਦਾ ਮੈਂ ਪੜ੍ਹ ਸਕਦਾ ਭਾਈ ਏ ਹਸਨ ਦਾ ਵਿਰਦ ਕਬੂਲ ਥਿਆ ਕਾਸਮ ਦਾ ਨਾਮ ਯਸੂਲ ਥਿਆ ਏ ਹਸਨ ਦਾ ਵਿਰਦ ਕਬੂਲ ਥਿਆ ਕਾਸਮ ਦਾ ਨਾਮ ਯਸੂਲ ਥਿਆ ਇਜ ਆਇਆ ਕਾਸਮ ਜੀ ਮੈਂ ਇਜ ਆਇਆ ਕਾਸਮ
ਮਾਲਿਕ ਸਲਾਮਤ ਰੱਖੇ। ਅੱਲਾ ਨੇ ਘਰ ਭਿਜਵਾਇਆ ਸਤ ਸ਼ਾਬਾਨ ਕਾਸਮ ਕਾਸਮ ਅੱਲਾ ਨੇ ਘਰ ਭਿਜਵਾਇਆ ਸਤ ਸ਼ਾਬਾਨ ਕਾਸਮ ਕਾਸਮ ਅੱਲਾ ਨੇ ਘਰ ਭਿਜਵਾਇਆ ਅਸਾਂ ਦੇ ਅਮੀਰ ਪੁੱਤਰ ਦੀ ਆਮਦ ਦਾ ਕਸੀਦਾ ਪੜਾ ਕਾਸਮ ਅੱਲਾ ਨੇ ਘਰ ਭਿਜਵਾਇਆ ਬੰਦਾ ਸਤ ਸ਼ਾਬਾਨ ਸੇਵਾ ਬਾਦਸ਼ਾਹ ਫਰਮਾਇਲੇ ਜਿਹੜੀ ਜ਼ੁਬਾਨ ਨੇ ਸੱਚਾ ਉਹਨਾਂ ਨੇ ਜ਼ਿਕਰ ਦੀ ਤਾਈ ਦੀ ਬੋਲੇ ਸੀ ਮੇਰੇ ਮੌਲਾ ਪੀਆ ਫਰਮਾਇਂਦਾ ਹਿਕ ਮੈਂ ਨਹੀਂ ਅਸਾਂ 14 ਦਾ ਵਾਦਾ ਹੈ ਕਬਰ ਜੋ ਨ ਬੋਲੇ ਸੀ ਕਬਰ ਜੋ ਦੀ ਜਗ੍ਹਾ ਤੇ ਸਰਦਾਰ ਅਲੀ ਜਨ ਮੁਰਤਜ਼ਾ ਬੋਲੇ ਸੀ ਕਾਸਮ ਨ ਕਾਸਮ ਨ ਅੱਲਾ ਨੇ ਘਰ ਭਿਜਵਾਇਆ ਸਤ ਸ਼ਾਬਾਨ ਕਾਸਮ ਨ ਕਾਸਮ ਨੂੰ ਹਰ ਪਾਸੇ ਨੂਰ ਵੰਡਾਇਆ ਗਏ ਰੁਤਬਾ ਜਗ ਨੂੰ ਦਿਖਲਾਇਆ ਗਏ ਹਰ ਪਾਸੇ ਨੂਰ ਵੰਡਾਇਆ ਗਏ ਰੁਤਬਾ ਜਗ ਨੂੰ ਦਿਖਲਾਇਆ ਗਏ ਹਰ ਪਾਸੇ ਨੂਰ ਵੰਡਾਇਆ ਗਏ ਰੁਤਬਾ ਜਗ ਨੂੰ ਦਿਖਲਾਇਆ ਗਏ ਈ ਹਸਨ ਦੇ ਸੋਹਣੇ ਬਚੜੇ ਦਾ ਈ ਹਸਨ ਦੇ ਸੋਹਣੇ ਬਚੜੇ ਦਾ ਹਰ ਸ਼ਾਦੇ ਜਸ਼ਨ ਮਨਾਇਆ ਗਏ ਅੱਲਾ ਕਾਸਮ ਨੇ ਕਰਮ ਕਮਾਵਣਾ ਹੈ ਅਸਾਂ ਝੋਲੀਆਂ ਭਰ ਕੇ ਜਾਵਣਾ ਹੈ ਕਾਸਮ ਨੇ ਕਰਮ ਕਮਾਵਣਾ ਹੈ ਅਸਾਂ ਝੋਲੀਆਂ ਭਰ ਕੇ ਜਾਵਣਾ ਕਾਸਮ ਨੇ ਕਰਮ ਕਮਾਵਣਾ ਹੈ ਅਗਲੀ ਸੱਦਰ ਤੇ ਤਵੱਜੋ ਭਾਈ ਕੇ ਜਾਵਣਾ ਹੈ ਕਾਸਮ ਨੇ ਕਰਮ ਕਮਾਵਣਾ ਹੈ ਅਸਾਂ ਝੋਲੀਆਂ ਭਰ ਕੇ ਜਾਵਣਾ ਹੈ ਵੈਸੀ